ਦੇਖ ਕੇ ਕਾਰ ਨਹੀਂ ਲੈਂਦੇ ਇੰਜਣ ਤਗੜੇ ਚੱਕੀ ਦੇ ਵੈਪਨ ਵਰਲਡ ਵਾਰ ਦੇ ਮਹਿੰਗੇ ਡੱਬਾ ਦੇ ਵਿੱਚ ਰੱਖੀ ਦੇ ਆਉ ਟੈਂਕ ਫੂਕ ਕੇ ਡੀਜ਼ਲ ਦਾ ਨਹੀਂ ਮਿਡਨਾਈਟ ਘਰ ਵੜਦੇ ਆ ਆਉ ਯਾਰਾਂ ਦੇ ਨਾਲ ਬੈਠੀ ਦਾ ਤੇ ਯਾਰਾਂ ਦੇ ਨਾਲ ਖੜਦੇ ਆ ਆਉ ਕੁੜੀਆਂ ਨੂੰ ਨਾ ਤੰਗ ਕਰਨ ਜਦ ਕਾਰਾਂ ਗੇੜੇ ਮਾਰਦੀਆਂ ਤੇ ਛੱਤ ਲਹਾ ਕੇ ਵਿੰਡੋਆਂ ਗੱਭਰੂ ਤਾਰੀ ਫਿਰਦਾ ਥਾਰਦੀਆਂ ਜੋ ਸ਼ਹਿਰ ਤੇਰੇ ਦੀਆਂ ਕਰਨ ਨੀਵੀਆਂ ਸੜਕਾਂ ਵਾਲੇ ਜੱਟ ਕੁੜੇ ਕਾਰਾਂ ਥਾਰਾਂ ਰੂਬੀ ਕਾਨਾ ਮਰਕਾਂ ਵਾਲੇ ਜੱਟ ਕੁੜੇ ਤੇਰੇ ਨਾਲ ਫਰੈਂਡਾਂ